ਪਿੰਡ ਜੇਜੋ ਦੁਆਬਾ ਵਿਖੇ ਪਿੰਡ ਵਾਸੀਆਂ ਵੱਲੋਂ ਇੱਕ ਨਿਵੇਕਲਾ ਹੀ ਉਪਰਾਲਾ ਕੀਤਾ ਗਿਆ। ਇਸ ਸੰਬੰਧੀ ਨਿਲੰਬਰਦਾਰ ਪ੍ਰਵੀਨ ਸੋਨੀ ਜੇਜੋ ਦੁਆਬਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੇਜੋ ਦੁਆਬਾ ਵਿਖੇ ਮੇਨ ਰੋਡ ਤੋਂ ਬਾਬਾ ਔਗੜ ਫਤਿਹਨਾਥ ਜੀ ਤੱਕ ਜਾਣ ਵਾਲੀ ਸੜਕ ਵਿੱਚ ਬਹੁਤ ਖੱਡੇ ਪਏ ਹੋਏ ਸਨ, ਜਿਨ੍ਹਾਂ ਨੂੰ ਬਾਬਾ ਔਗੜ ਫਤਿਹਨਾਥ ਕਮੇਟੀ ਪਿੰਡ ਵਾਸੀਆਂ ਨੇ ਸੜਕ ਦੀ ਰਿਪੇਅਰ ਲਈ ਸੀਮੈਂਟ, ਰੇਤਾ, ਬਜਰੀ ਨਿੱਜੀ ਤੌਰ 'ਤੇ ਖਰੀਦ ਕੇ ਅਤੇ ਆਪ ਸੀਮੈਂਟ, ਬਜਰੀ, ਰੇਤਾ ਰਲਾ ਕੇ ਸੜਕ ਦੀ ਰਿਪੇਅਰ ਕੀਤੀ। ਇਸ ਮੌਕੇ ਸੇਵਾ ਕਰਨ ਵਾਲਿਆਂ ਵਿੱਚ ਪੰਚ ਨਵਜੋਤ ਸਿੰਘ, ਬੀ ਡੀ ਸ਼ਰਮਾ, ਕੀਮਤੀ ਲਾਲ ਜੈਨ, ਰਤਨ ਚੰਦ, ਪੰਚ ਓਮ ਪ੍ਰਕਾਸ਼, ਰਕੇਸ਼ ਕੁਮਾਰ, ਰਾਮ ਕੁਮਾਰ, ਜੀਵਨ, ਪੰਮਾ, ਸੱਤਾ, ਮਮਤਾ ਢਿੱਲੋਂ, ਚਰਨਜੀਤ ਸਿੰਘ, ਕਾਕਾ ਬੱਦੋਵਾਲ, ਗੌਰਵ, ਨਰੇਸ਼, ਸਾਬਕਾ ਸਰਪੰਚ ਕੁਲਵਿੰਦਰ ਕੌਰ, ਨੀਟਾ, ਚਮਨ, ਬਿੱਲੂ, ਬਿੰਦਰ ਕਲੇਰ, ਗੋਬਿੰਦ, ਗੁਰਮੀਤ, ਅਸ਼ਵਨੀ ਖੰਨਾ, ਰਾਮ ਕਿਸ਼ਨ, ਰਮਾਕਾਂਤ ਹਾਜ਼ਰ ਸਨ।